पठानकोट में कई जगह भीड़ भाड़ वाले इलाकों में प्रशासन द्वारा पटाखे जब्त किए गए हैं, जिसके चलते जिला प्रशासन की ओर से शहर के अंदरूनी बाजार में अवैध रूप से पटाखे बेचने वाले दुकानदारों व पटाखों का भंडारण करने वाले लोगों के खिलाफ कार्रवाई की गई। इस दौरान टीम द्वारा एक दुकान को सील कर दिया गया, वहीं 2 घरों में स्टोर किए पटाखे जब्त कर लिए गए। ਜਿਹੜਾ ਐਡਾ ਵੱਡਾ ਜ਼ਖੀਰਾ ਬਣਾਇਆ ਆਨੰਦਪੁਰ ਰੜੇ ਦੇ ਵਿੱਚੋਂ, ਜਿੱਥੇ ਗਲੀਆਂ ਹੀ 2-2 4-4 ਫੁੱਟ ਦੀਆਂ ਗਲੀਆਂ ਨਾ, ਔਰ ਦੇਖਣ ਨੂੰ ਆਇਆ ਉੱਥੇ ਪਤਾ ਲੱਗਾ ਵੀ ਨਿਗਮ ਦੀਆਂ ਗੱਡੀਆਂ ਥੋੜ ਗਈਆਂ ਪਟਾਕਾ ਇਕੱਠਾ ਕਰਨ ਨੂੰ। ਬੈਡਰੂਮ 'ਚ ਪਟਾਕਾ ਪਿਆ, ਹਰ ਜਗ੍ਹਾ ਦੇ ਵਿੱਚ ਉਹਨੇ ਪਟਾਕਾ ਆਪਣੇ ਅੰਦਰ ਭਰੇ ਦਾ ਸੀ। ਲੇਕਿਨ ਮੈਂ ਪ੍ਰਸ਼ਾਸਨ ਦੀ ਸਰਾਹਨਾ ਕਰਨਾ ਔਰ ਮੈਂ ਇਹ ਕਹਿਣਾ ਵੀ ਪ੍ਰਸ਼ਾਸਨ ਨੂੰ ਹੋਰ ਜ਼ਿਆਦਾ ਤੇਜ਼ ਹੋਣਾ ਚਾਹੀਦਾ, ਕਿਉਂਕਿ ਪਠਾਨਕੋਟ ਸ਼ਹਿਰ ਦੇ ਵਿੱਚ ਬਾਜ਼ਾਰ ਹੈ ਜਿਹੜਾ ਸਾਡਾ, ਉੱਥੇ ਇੰਨੇ ਕੁ ਗੋਦਾਮ ਹੈ ਲੋਕਾਂ ਦੇ ਔਰ ਹੋਲਸੇਲ ਦੀਆਂ ਦੁਕਾਨਾਂ ਬਾਜ਼ਾਰ ਦੇ ਵਿੱਚ, ਔਰ ਇੱਧਰ ਵੀ ਜਾਣੀ ਕਿ ਸਾਲੀ ਰੋਡ ਤੇ ਆ ਜਾਓ, ਇੱਥੇ ਵੀ ਪਟਾਕਿਆਂ ਦੇ ਗੋਦਾਮ ਹੈਗੇ ਹੋਲਸੇਲ। ਤੇ ਮੈਂ ਚਾਹੁੰਦਾ ਵੀ ਪ੍ਰਸ਼ਾਸਨ ਚੁਕੰਨਾ ਹੋ ਕੇ ਆਉਣ ਵਾਲੀ ਘਟਨਾ ਨੂੰ ਰੋਕਣ ਦੇ ਲਈ ਬਹੁਤ ਵਧੀਆ ਕਦਮ ਕੀਤਾ ਪ੍ਰਸ਼ਾਸਨ ਨੇ, ਔਰ ਮੈਂ ਕਹਿੰਦਾ ਅੱਗੇ ਵੀ ਕਰੇ, ਕਿਉਂਕਿ ਇਹ ਘਟਨਾ ਪੁੱਛ ਕੇ ਨਹੀਂ ਆਉਂਦੀ, ਇਹ ਆ ਜਾਣੀ ਆ। ਲੇਕਿਨ ਮੈਂ ਚਾਹੁੰਦਾ ਵੀ ਇਹ ਜਿਹੜੀ ਬਰੂਦ ਦੇ ਜਿਹੜੇ ਢੇਰ ਬਣੇ ਦੇ ਨਾ, ਇਹਨਾਂ ਨੂੰ ਖਤਮ ਕੀਤਾ ਜਾਵੇ ਔਰ ਪਟਾਕਿਆਂ ਦੇ ਜਿਹੜੇ ਨਾ 7 ਸਥਾਨ ਨਿਸ਼ਚਿਤ ਕੀਤੇ ਆ, ਬੜੀ ਅੱਛੀ ਗੱਲ ਆ। ਅਸੀਂ ਤਾਂ ਕਹਾਂਗਾ ਵੀ ਇਹਨਾਂ ਜਗ੍ਹਾ ਤੇ ਪਟਾਕਾ ਵਿਕੇ, ਲੋਕੀ ਉੱਥੋਂ ਪਟਾਕਾ ਖਰੀਦਣ। ਪਠਾਨਕੋਟ ਵਿੱਚ ਜਿਹੜਾ ਕਿਸੇ ਦੇ ਘਰੋਂ ਪਟਾਕਿਆਂ ਦਾ ਭੰਡਾਰ ਪਕੜਿਆ ਗਿਆ, ਇਹ ਬਿਲਕੁਲ ਨਜਾਇਜ਼ ਸੀ। ਪ੍ਰਸ਼ਾਸਨ ਨੇ ਬਹੁਤ ਵਧੀਆ ਕੰਮ ਕੀਤਾ। ਕਿਸੇ ਦੀ ਗਲਤੀ ਨਾਲ ਇੱਕ ਤੀਲੀ ਨਾਲ ਕਿੰਨੇ ਘਰ ਤਬਾਹ ਹੋਣੇ ਸੀ, ਕਿੰਨੇ ਘਰ ਬਰਬਾਦ ਹੋਣੇ ਸੀ, ਕੋਈ ਮੌਤਾਂ ਵੀ ਹੋ ਸਕਦੀਆਂ ਸੀ, ਹਾਦਸੇ ਵੀ ਹੋ ਸਕਦੇ ਸੀ। ਤੇ ਇਹ ਨਜਾਇਜ਼ ਕੰਮ ਹੋਇਆ, 2 ਨੰਬਰ 'ਚ ਕੰਮ ਹੋਇਆ। ਇਹ ਉਹਨਾਂ ਨੇ ਬਿਲਕੁਲ ਨਜਾਇਜ਼ ਕੰਮ ਕੀਤਾ, ਮਗੀ ਗਲਤ ਕੰਮ ਕੀਤੇ ਹੈਗੇ ਆ। ਪ੍ਰਸ਼ਾਸਨ ਨੇ ਬਹੁਤ ਵਧੀਆ ਕੀਤਾ ਇਹ ਕੰਮ ਕਰਕੇ। ਇਹੋ ਜਿਹੇ ਬੰਦੇ ਫੜਾਉਣੇ ਚਾਹੀਦੇ ਆ, ਇਹਨਾਂ 'ਤੇ ਸਖਤ ਕਾਰਵਾਈ ਹੋਣੀ ਚਾਹੀਦੀ ਆ। ਸਾਰਾ ਪਠਾਨਕੋਟ ਹੀ ਬਰੂਦ ਦੇ ਢੇਰ ਤੇ ਇਹ ਜਿਹੜਾ ਪਟਾਕਾ ਫੜਿਆ, ਪਤਾ ਨਹੀਂ ਕਿੰਨੇ ਕਰੋੜਾਂ ਰੁਪਏ ਦਾ ਪਟਾਕਾ, ਪਤਾ ਨਹੀਂ ਕਿੱਥੋਂ ਜਿਹੜਾ ਟਰਾਂਸਪੋਰਟ 'ਚ ਆਇਆ, ਤਦ ਵੀ ਕਿਸੇ ਨੇ ਗੌਰ ਨਹੀਂ ਕੀਤਾ। ਇਹ ਸਭ ਪ੍ਰਸ਼ਾਸਨ ਦੀ ਮਿਲੀ ਭਗਤ ਆ। ਪਹਿਲਾਂ ਸਭ ਅੱਜ ਪਤਾ ਨਹੀਂ ਕਿੱਦਾਂ ਪਟਾਕਾ ਬਾਹਰ ਨਿਕਲਿਆ, ਕਿਉਂਕਿ 7 ਬੰਦਿਆਂ ਦੀ ਸਿਰਫ ਡਰਾ ਨਿਕਲਿਆ ਪਟਾਕੇ ਵੇਚਣ ਦੇ ਉੱਤੇ। ਤੇ ਅੱਜ ਇਹਨਾਂ ਨੇ ਇੱਕ ਹੋਰ ਨਵਾਂ ਸਕੈਂਡਲ ਹੀ ਹੈ ਨਾ ਬਾਹਰ, ਜਿਹੜਾ ਬਾਹਰ ਆਇਆ। ਇਹ ਪਟਾਕਾ ਅੱਜ ਕੱਲ੍ਹ ਦੇ ਵਿੱਚ ਸਾਰੇ ਬਾਜ਼ਾਰਾਂ 'ਚ ਲੱਗਣਾ ਸੀ, ਕੋਈ ਗਰਾਊਂਡ 'ਚ ਨਹੀਂ ਲੱਗਣਾ, ਕੋਈ ਕਿਤੇ ਨਹੀਂ ਲੱਗਣਾ, ਸਾਰਾ ਬਾਜ਼ਾਰ 'ਚ ਹੀ ਲੱਗਦਾ ਪਟਾਕਾ। ਇਹ ਤਾਂ ਪੱਕਾ। ਇਹ ਕੋਈ ਇਹਨਾਂ ਨੂੰ ਸੂਚਨਾ ਮਿਲੀ ਜਿਹਦੇ ਨਾਲ ਇਹਨਾਂ ਦਾ ਰੇਡ ਹੋਇਆ, ਉੱਥੇ ਤਾਂ ਪਟਾਕਾ ਫੜਿਆ। मानयोग पंजाब एंड हरियाणा हाई कोर्ट के जो रिसेंट ऑर्डर्स हुए हैं, जो पिछले साल भी लागू हुए थे, उसमें पटाखे बेचने के संबंधी नियम जो है वो बनाए गए हैं। उसमें टाइमिंग रेस्ट्रिक्ट किया गया है, उसको बिक्री करने के लिए भी नियम बनाए गए हैं। वो ऑर्डर्स के तहत माननीय डीसी साहब पठानकोट की तरफ से ड्रॉप लॉट निकाले गए थे, जिसमें साइट्स आइडेंटिफाई की गई हैं। सो मैं आपके थ्रू पब्लिक को भी ये विनती करना चाहता हूँ कि वो उन साइट से, ऑथराइज डीलर से ही, जिनके पास लाइसेंस है, उनसे ही पटाखों की खरीद करें और उस समय पर ही, निर्धारित समय पर ही इन पटाखों को चलाएं। परंतु आज उसी के तहत ये चेकिंग की गई, अचनचेत चेकिंग की गई है, जिसमें म्यूनसिपल कॉर्पोरेशन टीम और पुलिस की टीम्स जो हैं, उन्होंने ये सारा बाज़ार में, एमसी बाज़ार में और कुछ रेजिडेंशियल एरिया में भी ये चीज़ पाई गई कि वहाँ जो पटाखों का स्टॉक किया गया है और उनके पास से कोई तसल्लीबख्श डॉक्यूमेंट नहीं पाए गए हैं। उसी के चलते एक गोदाम को सील किया गया है। एक रेजिडेंस में पटाखे मिले हैं, उसमें भी पटाखे जो हैं वो जब्त कर लिए गए हैं वहाँ से। और मैं आपके थ्रू सबको ये अपील करना चाहता हूँ कि जो दुकानदार हैं या होलसेलर हैं, स्टॉकिस्ट हैं, वो लाइसेंस वाले ही सिर्फ इसको स्टॉक करें, अदरवाइज़ बाकियों के ऊपर जो है वो बनती कार्रवाई की जाएगी।